ਬਾਤ ਕਰਨ ਲੱਗੇ ਹਾਂ ਦੋਸਤਾਂ, ਅਸੀਂ ਗੱਲ ਕਰਨ ਲੱਗੇ ਹੈਗੇ ਹਾਂ। ਚੈਨਲ ਸਬਸਕ੍ਰਾਈਬ ਕਰ ਦਿਓ, ਕਈ ਵਾਰ ਤੁਹਾਨੂੰ ਅਸੀਂ ਆਖਿਆ ਵੀ ਚੈਨਲ ਸਬਸਕ੍ਰਾਈਬ ਕਰ ਦਿਓ। ਉਸ ਤੋਂ ਤੁਹਾਡੇ ਕੰਮ ਦੀ ਖਾਸ ਕੋਈ ਗੱਲ ਇੱਦਾਂ ਦੀ ਹੋਵੇ ਜਿਹੜੀ ਤੁਹਾਡੇ ਦਿਮਾਗ 'ਚ ਪੈ ਜਾਵੇ ਅਤੇ ਤੁਹਾਡੀ ਜ਼ਿੰਦਗੀ ਭਰ ਉਹ ਤੁਹਾਡੇ ਕੰਮ ਆਵੇ। ਅੱਜ ਜਿਹੜੇ ਅਸੀਂ ਮੁੱਦੇ 'ਤੇ ਗੱਲ ਕਰਨ ਜਾ ਰਹੇ ਹਾਂ, ਤੀਰਥ ਗਰੇਵਾਲ ਜੀ ਮੈਨੂੰ ਦੱਸਣਗੇ ਭਾਈ ਗੱਲਾਂ ਤਾਂ ਬਹੁਤ ਨੇ ਭਾਈ, ਜਿਹੜੀ ਅੱਜ ਅਸੀਂ ਗੱਲ ਕਰਨੀ ਉਹ ਸਪੈਸ਼ਲ ਗੱਲ ਹੈਗੀ ਹੈ। ਸਪੈਸ਼ਲ ਗੱਲ ਕੀ ਹੈ? ਸਾਰੇ ਲੋਕਾਂ ਦੇ ਨਾਲ ਰਿਲੇਟਡ ਆ, ਤੁਹਾਡੇ ਨਾਲ ਵੀ, ਮੇਰੇ ਨਾਲ ਵੀ, ਹਰ ਕਿਸੇ ਨਾਲ। ਦੇਖੋ, ਜੋ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਉਹ ਨਾਲ ਬਹੁਤ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਹੋਊਗਾ। ਉਹ ਦਿਮਾਗੀ ਤੌਰ ਦੇ ਜਿਹੜੇ ਬਹੁਤ ਪ੍ਰੈਸ਼ਰਾਂ ਤੋਂ, ਸਟ੍ਰੈਸ ਤੋਂ ਅਤੇ ਹੋਰ ਬਾਕੀ ਬਹੁਤ ਸਾਰੇ ਉਹਨਾਂ ਦੇ ਉੱਤੇ ਜਿਹੜਾ ਪ੍ਰੈਸ਼ਰ ਪਿਆ ਹੋਇਆ ਉਹ ਤੋਂ ਅੱਜ ਉਹਨਾਂ ਨੂੰ ਛੁਟਕਾਰਾ ਮਿਲ ਜਾਊਗਾ। ਬਿਨਾਂ ਪੈਸਿਆਂ ਤੋਂ, ਸਿਰਫ ਗੱਲਾਂ ਸੁਣਨ ਦੇ ਨਾਲ ਤੁਹਾਨੂੰ, ਅਸੀਂ ਇਹ ਜਿਹਾ ਕੋਈ ਵੀਡੀਓ ਨਹੀਂ ਬਣਾਵਾਂਗੇ ਕਿ ਅਸੀਂ ਕਹਾਂਗੇ ਅਸੀਂ ਦੱਸਾਂਗੇ 24 ਘੰਟੇ ਤੁਹਾਨੂੰ ਉਹ ਹੋਊਗਾ, ਅਸੀਂ ਐਂਡ 'ਚ ਦੱਸਾਂਗੇ ਜਾਂ ਫੋਨ ਕਰਕੇ ਪੁੱਛ ਲਓ। ਨਾ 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 ਨਾ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਸਵੇਰੇ ਉੱਠ ਕੇ ਮੂੰਹ 'ਤੇ 4 ਛਿੱਟੇ ਮਾਰਿਓ, ਸ਼ੀਸ਼ਾ ਦੇਖਿਓ ਅਤੇ ਆਪਣੇ ਆਪ ਨੂੰ ਸਵਾਲ ਪੁੱਛਿਓ ਕਿ ਜੋ ਅਸੀਂ ਕਹਿ ਰਹੇ ਹਾਂ ਕਿ ਉਸ ਦੇ ਨਾਲ ਤੁਹਾਨੂੰ ਫਰਕ ਪਿਆ ਕਿ ਨਹੀਂ। ਨਹੀਂ ਪਿਆ, ਦੇਖੋ ਗੱਲ ਹੁਣ ਜੋ ਗੱਲ ਕਰਨ ਲੱਗੇ ਹਾਂ ਆਪਾਂ ਨੂੰ ਗੱਲ ਨੂੰ ਸ਼ਾਰਟ ਰੱਖੀਏ। ਉਹ ਗੱਲ ਕੀ ਹੈ? ਚਿੱਟਾ ਸਭ ਜਗ੍ਹਾ ਮਿਲ ਰਿਹਾ, ਕਰਪਸ਼ਨ ਹਰ ਜਗ੍ਹਾ ਹੋ ਰਹੀ ਹੈ, ਕੋਈ ਕੁਛ ਕਰਦਾ ਕਿਉਂ ਨਹੀਂ? ਤਾਂ ਜਿਹੜੇ ਬੰਦੇ ਨੇ ਮੇਰੇ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਤੂੰ ਮੈਨੂੰ ਦੱਸ ਕਿੱਥੇ ਕਰਪਸ਼ਨ ਹੋ ਰਹੀ ਹੈ। ਕਹਿੰਦੇ ਭਾਜੀ ਥਾਂ ਥਾਂ ਹੋ ਰਹੀ ਹੈ, ਸਭ ਪਾਸੇ ਹੋ ਰਹੀ ਹੈ। ਮੈਂ ਕਿਹਾ ਕੋਈ ਇੱਕ ਜਗ੍ਹਾ ਦੱਸ ਦੇ ਜਿੱਥੇ ਤੈਨੂੰ ਪੀੜਾ ਵਾ, ਲੋਕ ਪਰੇਸ਼ਾਨ ਨੇ। ਮੈਂ ਕਿਹਾ ਅੱਛਾ, ਮੈਂ ਕਿਹਾ ਫਿਰ ਵੀ ਕੋਈ ਗੱਲਬਾਤ ਹੋਵੇ, ਵਿਜੀਲੈਂਸ ਕਿਉਂ ਨਹੀਂ ਕੁਛ ਕਰਦੀ? ਮੈਂ ਕਿਹਾ ਵਿਜੀਲੈਂਸ ਤਾਂ ਯਾਰ ਤੇ ਸ਼ਿਕਾਇਤ ਦਊਂਗੇ ਤਾਂ ਕੁਛ ਕਰੂਗੀ ਨਾ, ਨਹੀਂ ਫਿਰ ਵਿਜੀਲੈਂਸ ਬਣਾਈ ਕਿਉਂ ਆ? ਮੈਂ ਕਿਹਾ ਯਾਰ ਇਹ ਵੀ ਸੋਚਣ ਵਾਲੀ ਗੱਲ ਹੈ ਯਾਰ। ਹੈ ਹਾਂ, ਵਿਜੀਲੈਂਸ ਬਣਾਈਏ, ਕੰਮ ਕਿਉਂ ਨਹੀਂ ਕਰਦੀ? ਕਿਉਂਕਿ ਸ਼ਿਕਾਇਤ ਨਹੀਂ ਕੀਤੀ। ਮੈਂ ਕਿਹਾ ਤੂੰ ਸ਼ਿਕਾਇਤ ਕਰਦਾ? ਕਹਿੰਦਾ ਮੈਂ ਬੁਰਾ ਨਹੀਂ ਬਣਨਾ। ਹਾਂ, ਮੈਂ ਕਿਉਂ ਬੁਰਾ ਬਣਾ? ਨਾ ਕਿਉਂ ਬੁਰਾ ਬਣਾ, ਹਾਂ ਮੈਂ ਨਹੀਂ ਕਹਿ ਲੈਣਾ। ਤਾਂ ਉਹ ਫਿਰ ਮੈਂ ਦੇਖਿਆ ਕਿ ਬੰਦਾ ਆਪਣੇ ਦਿਮਾਗੀ ਤਣਾਵ ਤੋਂ ਕਿ ਕੌਣ ਕੀ ਕਰ ਰਹੀ ਹੈ, ਹੈ ਕਿਹਦਾ ਘਰ ਕਿਵੇਂ ਕਿਉਂ ਨਹੀਂ ਚੱਲ ਰਿਹਾ, ਉਹਦੀ ਕੁੜੀ ਫਲਾਣੇ ਸਹੁਰਿਆਂ ਕੋਲ ਕਿਉਂ ਨਹੀਂ ਵੱਸ ਰਹੀ, ਹੈ ਆਪਣਾ ਕੁਛ ਨਹੀਂ ਪਤਾ। ਲੋਕਾਂ ਦੇ ਧਿਆਨ ਹੋ ਕੇ ਉਹ, ਮਤਲਬ ਉਹ ਜਿਹੜੇ ਕਹਿੰਦੇ ਚਾਰ ਲੋਕੀ ਕੀ ਕਹਿਣਗੇ, ਉਹ ਚਾਰਾਂ ਚੋਂ ਇੱਕ ਆਪਣੇ ਆਪ ਨੂੰ ਸਮਝਿਆ ਲੋਕਾਂ ਨੇ। ਉਹ ਤਾਂ ਜੀ ਸ਼ਰਾਬਾਂ ਪੀਂਦਾ, ਉਹ ਤਾਂ ਜੀ ਸਿਗਰਟ ਪੀਂਦਾ, ਇਹ ਕਰਦੇ ਕਰਾਂਦੇ ਸਾਰੇ ਤੁਸੀਂ ਦੁਨੀਆ ਨੂੰ ਡਰੱਗਸ ਤੇ ਲਿਆਤਾ, ਤੇ ਹੁਣ ਤੁਹਾਡਾ ਮੁੰਡਾ ਡਰੱਗਸ ਕਰਦਾ, ਹੁਣ ਬੋਲੋ। ਤੁਸੀਂ ਆ ਜਿਹੜੀ ਹੈ ਨਾ ਆ ਲੈਣੀ ਤੇ ਕਰਨੀ ਬੰਦ ਕਰ ਦੋ, ਮੁੱਠੀ ਬੰਦ ਕਰ ਲੋ, ਤੇ ਤੁਹਾਨੂੰ ਨਾ ਡਾਇਬੀਟੀਜ਼, ਨਾ ਸ਼ੂਗਰ, ਨਾ ਫੈਟੀ ਲਿਵਰ, ਤੁਹਾਨੂੰ ਕੁਛ ਨਹੀਂ ਹੋਊਗਾ, ਸਾਰਾ ਕਸੂਰ ਆ ਉਂਗਲ ਦਾ, ਉਂਗਲ ਦਾ ਬਸ। ਮਤਲਬ ਕੱਢ ਲਿਓ, ਅੱਜ ਤੱਕ ਸਾਨੂੰ ਕਿਸੇ ਪੁੱਤੋਂ ਮਤਲਬ ਦੱਸਿਆ ਨੀ, ਲੇਕਿਨ ਉਂਗਲ ਤੋਂ ਬਚ ਕੇ ਰਹੋ, ਬਚ ਕੇ ਰਹੀਓ ਬਸ, ਓਏ ਨਾ ਬਚ ਕੇ ਰਹੀਓ, ਇਹ ਕਰਕੇ ਜੋ ਐ ਵੀ